बाले अपनो कर मन। आखिर बल ते शरीर दा ही है ना, बड़े ध्यान नाल इस पंक्ति नु समझिए। जीओ दा अर्थ जिंद, पिंड शरीर। दो पंक्तियां होर सुना दें। हर हर दा अर्थ इत्थे हो गया हरी ने। हर जीओ गुफा अंदर रख, इस जिंद नु शरीर गुफा च रख के वाजा पौन वजाया, वजाया वाजा पौन, नौंद बारे प्रगट किए दसवां गुप्त रखाया। जीओ पाए पिंड जिन साजिया, दिता पैनन खान। ये तेरा पिंड साजिया, जिंद जान इस विच पाई। जीओ पिंड साज जिन रचिया, रमैया के गुण चेत पराने, कमन मूल ते कमन दृष्टाने, जिन तू साज सवार शिंगारिया। पहले साजिया वेख सकिन चमड़ी किवें लाई, कित पासे हो जाए अंदर की है तेरे, खून वगदा नजर आ जाए, हड्डियां दिस पैन। तेनू साजिया तेनू सवारिया, फिर गुण दे के शिंगारिया, जिन तू साज सवार शिंगारिया। गर्भ अगन में जिने उबारिया, बार व्यवस्था तुझे प्यारे दूध, पर जोवन भोजन सुख सूद, कहे परे निर्गुण गुण कशु न बूझै। ये ते उपकार, इत गुण दा अर्थ है उपकार। रब दा उपकार समझदा नहीं, ये निर्गुण गुण कशु न बूझै, बख्श ले हो तो नानक सीजै। सफलता होवेगा तुसी बख्शिश करो। जियो पिंड साज जिन रचिया, जिन हर तेरा रचन रचिया, सो हर मन ना वसाया। ये रचिया जिसने, बल जे हाथां दा ते हाथ बनाए किसने, तेरी छाती च बल है बनाई किसने, दौड़दा लत्तां च बल है ये बनाइया किसने। जियो पिंड साज जिन रचिया, रचिया उसने ते बाले अपना मन लैंदा, बाले अपनो कर मन है। इस तो वड्डी मूर्खता की हो सकती है। गुरु साहब जी कहंदे ने, जेड़ा उसका नाम ना ना नहीं मनदा, मैं मूर्खा तो वड्डा मूर्ख कहना। बाणी च लिखे है, मूर्खा सिर मूर्ख है जे मने ना ही ना। एक बादशाह का ना होया फराउन, मिस्र का बादशाह सी। एक दिन ना गधे ते चढ़ के तुर पे, दो गधे लाए, एक ते तीर लदे। एक आप कह लगा, पुछिया लोकां किथे चले हो शहनशाह, कह लगा रब नू मारन। पागलां दा भी अंत है, इस तो वड्डा पागलपन। कह लगा रब नू मारन चलिया, कह लगे डरदे लोके भी, मजाओ महाराज तुहाडे तो बिना यह काम कौन कर सकदा, करके आओ, डर मुके रब दा। सत दिन जांदा रहा ते तीर चलाउंदा रहा, ते सतवें दिन कहन लगा रब मर गया, हुण मैं ही रब हां। लोकां पुछिया कोई प्रमाण, कहन लगा मैं सत दिन तीर चलाए ते उहदे वल्लों एक तीर भी नहीं आया, ते जे एक भी नहीं आया मर गया, नहीं ते एक तीर ते घटो घट चलाउंदा, एक भी नहीं आया, कौन इहनूं समझाए। फरौन ते मर गया, परमात्मा तू ते सदा कायम है। मूर्ख हो है जिहड़ा इह ते कहिंदा है गुआंढी नूं मार देंगा, इस दुश्मन नूं मार देंगा, उहनूं मार देंगा। मैं कहना हद हो गई, इस तों वड्डा मूर्ख की है जिहड़ा आखे मैं रब नूं ही मार देंगा, परमात्मा नूं ही मार देंगा। पातशाह कहिंदे ने बाले अपना करके जिहड़ा मनदा है ना, उस तों वड्डा नास्तिक कोई नहीं। किन्ना पाठ करे जप करे, तां जे समझदा मेरा बाल, मैं कुछ कर देंगा। एक श्लोक सुन लो, ताकि दृढ़ विश्वास हो जाए। हम किया कि जो कुछ किया असी आप किया, हम किया हम करेंगे असी करांगे। हम मूर्ख गवार, करने हारा विसरिया दूजे पाए प्यार। कबीर साहब कहते ने उल्ट कर लो, कबीर ना हम किया ना करेंगे, ना कर सका शरीर, शरीर ही उहदा दित्ता है ते मैं की कर सकना। वह जुकराएगा होएगा, क्या जाना किश हर किया पायो कबीर कबीर।
ਤੇ ਰੱਬ ਨੇ ਕੀਤਾ ਹੋਵੇਗਾ। ਮੂਰਖ ਇਹ ਤਾਂ ਹੈ ਕਿ ਬਲ ਆਪਣੋ ਕਰ ਮਨ, ਬਲ ਤੇਰਾ ਨਹੀਂ। ਜਿਸ ਦਿਨ ਉਸਨੇ ਖਿੱਚ ਲਿਆ ਨਾ, ਮੈਂ ਬੋਲਣਾ ਪਿਆ ਤੁਹਾਡੇ ਸਾਹਮਣੇ, ਮਤ ਸਮਝਣਾ ਮੈਂ ਬੋਲਣਾ। ਜਬ ਆਪਣੀ ਜੋਤ ਖਿੰਚੇ ਤੂੰ ਸਵਾਮੀ, ਤਬ ਕੋਈ ਕਰੋਂ ਦਿਖਾਂ ਵਿਖਿਆਨਾ। ਗੱਲ ਜਿੱਥੇ ਅੱਧੀ ਅੱਧੀ ਉੱਥੇ ਹੀ ਰਹਿ ਜਾਂਦੀ ਹੈ। ਪਿੱਛੇ ਦੇਰ ਦੀ ਗੱਲ, ਵੀਡੀਓ ਸੱਜਣ ਨੇ ਵਿਖਾਈ, ਨਿਊਯਾਰਕ ਵਿੱਚ ਭਾਈ ਮਲਕੀਤ ਸਿੰਘ ਜੀ ਕੀਰਤਨ ਕਰ ਰਹੇ ਸਨ ਬਟਾਲੇ ਦੇ, ਹੱਥੋਂ ਕਿ ਪੰਕਤੀ ਅੱਧ ਚ ਹੀ ਹੈ, ਨਾਲ ਹੀ ਇੰਜ ਹੋਊਗਾ ਸਟੇਜ ਤੇ। ਜਬ ਆਪਣੀ ਜੋਤ ਖਿੰਚੇ ਤੂੰ ਸਵਾਮੀ, ਤਬ ਕੋਈ ਕਰੋਂ ਦੇਖਾਂ ਵਖਿਆ ਨਾ। ਕੋਈ ਬੋਲ ਕੇ ਦੱਸੇ, ਹੱਥ ਹਿਲਾ ਕੇ ਦੱਸੇ, ਬਲ ਤੇ ਤੇਰਾ, ਤੇ ਇਸ ਤੋਂ ਵੱਡਾ ਪਾਗਲਪਣ ਕੀ ਮੈਂ ਆਖਾਂ ਮੇਰਾ। ਕਬੀਰ ਸਾਹਿਬ ਨੇ ਤਾਂ ਹੀ ਕਿਹਾ ਸੀ, ਸਾਡੇ ਵਰਗਾ ਚੋਰ ਕੋਈ ਨਹੀਂ। ਲੋਕਾਂ ਪੁੱਛਿਆ, ਅਸੀਂ ਤੇ ਅੱਜ ਤੱਕ ਸਾਧੂ ਹੀ ਕਹਿੰਦੇ ਹਾਂ, ਜੇ ਤੁਸੀਂ ਚੋਰ ਹੋ ਤੇ ਸਾਡਾ ਕੀ ਬਣੇਗਾ। ਕਹਿਣ ਲੱਗੇ, ਭਾਈ ਚੋਰ ਉਹ ਹੈ ਜਿਹੜਾ ਬਗਾਨੀ ਚੀਜ਼ ਨੂੰ ਆਪਣੀ ਆਖੇ। ਪ੍ਰਮਾਣ ਤੁਹਾਡੇ ਸਾਹਮਣੇ, ਵੀ ਪੱਗ ਕਿਸੇ ਦੀ ਬੰਨ ਕੇ ਆਖੇ ਮੇਰੀ, ਤੁਸੀਂ ਆਖਣਾ ਪਗੜੀ ਚੋਰ। ਇੱਥੇ ਫੜੇ ਜਾਂਦੇ ਨੇ ਕਈ ਵਾਰੀ, ਦੂਸਰੇ ਦੀ ਪੱਗ ਲੈ ਪਗੜੀ ਚੋਰ, ਜੁੱਤੀ ਚੋਰ। ਤੇ ਜਿਹੜਾ ਹਰ ਚੀਜ਼ ਨੂੰ ਰੱਬ ਦੀ ਮਿਲੀ ਨੂੰ ਆਖੇ ਮੇਰੀ ਮੇਰੀ ਮੇਰੀ, ਉਹ ਕਹਿੰਦੇ ਨੇ ਚੋਰ ਨਾ ਹੋਇਆ ਤੇ ਹੋਰ ਕੀ ਹੋਇਆ। ਸੰਦਕ ਤੋਂ ਸਾਧਨਾ ਕਹਿ, ਸਰੀਰ ਨੂੰ ਆਪਣਾ ਕਹਿਣਾ ਤੂੰ ਚੋਰ ਆ, ਤੋ ਉਸ ਦੇ ਦਿੱਤੇ ਸਿਆਣਪ ਨੂੰ ਆਪਣੀ ਕਹਿਣਾ, ਉਸ ਦੇ ਦਿੱਤੇ ਧਨ ਨੂੰ ਆਪਣਾ ਕਹਿਣਾ। ਆਖ ਤੇਰਾ ਤੁਝਕੋ ਸੌਂਪ ਤੇ ਕਿਆ ਲਾਗੈ ਮੇਰਾ, ਬਲ ਆਪਣੋ ਕਰ ਮਨ, ਆਪਣਾ ਬਲ ਕਰਕੇ ਮੰਨਦਾ ਹੈ। ਹਾਂਜੀ, ਮਨ ਮੂੜੇ ਦੇਖ ਰਹੇ ਹੋ ਪ੍ਰਭ ਸਵਾਮੀ। ਮੂਰਖ ਮਨ ਜਿੰਨਾ ਮਰਜ਼ੀ ਲੁਕਾ, ਪਰਦੇ ਪਾ, ਪਰ ਉਹ ਸਵਾਮੀ ਵੇਖਦਾ ਪਿਆ ਈ, ਤੇਰੇ ਅੰਤਰ ਆਤਮੇ ਬੈਠਾ। ਤੂੰ ਅਜੇ ਸ਼ੁਰੂ ਹੀ ਕਰਨਾ, ਉਹ ਪਹਿਲੋਂ ਵੇਖ ਲੈਂਦਾ ਕਿ ਕਰਨਾ ਕੀ ਚਾਹੁੰਦਾ। ਮਤ ਸਮਝ ਕੇ ਕਰਨ ਤੋਂ ਬਾਅਦ ਵੇਖਦਾ ਨਹੀਂ, ਤੂੰ ਜੋ ਕਰਨਾ ਚਾਹੁੰਦਾ, ਜੋ ਸੋਚਿਆ ਕਿ ਮੈਂ ਕਰ ਦੇਵਾਂ, ਉਹ ਤੇਰੀ ਸੋਚ ਵੀ ਜਾਣਦਾ, ਉਹ ਤੇਰੀਆਂ ਵਿਚਾਰਾਂ ਨੂੰ ਵੀ ਜਾਣਦਾ, ਤੇਰੇ ਭਾਵ ਨੂੰ। ਇਹ ਪਰਾ ਪਸੰਤੀ ਮੱਧਮਾ ਬੈਖਰੀ ਬਾਣੀ ਦੇ ਚਾਰ ਭਾਵ ਕਹਿ ਨੂੰ, ਬੈਖਰੀ ਤੇ ਇਹ ਬੋਲਣਾ ਪਿਆ। ਇਸ ਤੋਂ ਪਹਿਲੇ ਤਿੰਨ ਪੜਾ ਹੋਰ ਨੇ, ਉਹ ਪਰਾ ਵੀ ਜਾਣਦਾ। ਤੂੰ ਅਜੇ ਤੱਕ ਸੋਚਣ ਲੱਗਾ ਨਾ ਮੈਂ ਕੀ ਕਰਨਾ, ਉਸ ਗੱਲ ਨੂੰ ਵੀ ਉਹ ਜਾਣਦਾ ਹੈ। ਹਾਂਜੀ, ਜੋ ਕਿਛ ਕਰੇ ਸੋਈ ਸੋਈ ਜਾਣੈ। ਇਹ ਜੀਵ ਜੋ ਕੁਛ ਵੀ ਕਰਦੇ ਨੇ, ਸੋਈ ਸੋਈ ਦਾ ਅਰਥ ਹੈ ਹਰ ਗੱਲ, ਹਰ ਕਰਮ ਉਹ ਜਾਣਦਾ ਹੈ। ਰਹੇ ਨਾ ਕਛੂਐ ਚਾਨੀ, ਕੋਈ ਵੀ ਗੱਲ ਉਸ ਕੋਲੋਂ ਲੁਕੀ ਨਹੀਂ ਰਹਿ ਸਕਦੀ। ਗੁਰੂ ਸਾਹਿਬ ਜੀ ਇਹ ਬਚਨ ਤਾਂ ਕਰ ਰਹੇ ਨੇ, ਜੋ ਵੀ ਕੰਮ ਕਰਨਾ ਨਾ, ਪਹਿਲੇ ਸੋਚ ਲੈ ਕਿ ਰੱਬ ਕੋਲੋਂ ਨਹੀਂ ਲੁਕਾਇਆ ਜਾਣਾ, ਮੈਂ ਉਸ ਹਿਸਾਬ ਨਾਲ ਹੀ ਕਰਾਂ, ਭਈ ਇਹ ਰੱਬ ਕੋਲੋਂ ਲੁਕਾਇਆ ਨਹੀਂ ਜਾਣਾ। ਬੰਦਾ ਬੰਦੇ ਕੋਲੋਂ ਹੀ ਸਮਝ ਲਵੇ ਨਾ, ਭਈ ਜਿਹੜਾ ਕਰਨ ਲੱਗਾ ਇਹ ਸਾਥੀਆਂ ਕੋਲੋਂ ਨਹੀਂ ਲੁਕਾਇਆ ਜਾਣਾ, ਇਹ ਸਮਝ ਲਵੇ ਮੁਹੱਲੇ ਕੋਲੋਂ ਨਹੀਂ ਲੁਕਾਇਆ ਜਾਣਾ, ਬੁਰਾ ਕਰੇਗਾ। ਇਹ ਬੁਰਿਆਈ ਸ਼ੁਰੂ ਹੀ ਇੱਥੋਂ ਹੁੰਦੀ ਹੈ ਕਿ ਮੈਂ ਲੁਕਾ ਲੈਣਾ, ਮੈਂ ਕਿਸੇ ਨੂੰ ਪੜਦਾ ਪਤਾ ਨਹੀਂ ਲੱਗਣ ਦੇਣਾ। ਗੁਰੂ ਸਾਹਿਬ ਕਹਿੰਦੇ ਨੇ ਕੁਛ ਵੀ ਨਹੀਂ ਛੁਪਿਆ ਰਹਿਣਾ, ਕੁਛ ਤੇਰੇ ਕੋਲੋਂ, ਕੋਈ ਗੱਲ ਪਰਮਾਤਮਾ ਤੋਂ ਛੁਪੀ ਨਹੀਂ ਰਹਿਣੀ। ਰਹਾਓ ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨੇਕ ਵਿਕਾਰਾ। ਇੱਕ ਗੱਲ ਹੋਰ ਕਹੀ ਕਿ ਪਾਪ ਵਿਕਾਰ ਕਿੱਥੋਂ ਪੈਦਾ ਹੋਏ, ਅਨੇਕਾਂ ਵਿਕਾਰ ਪੈਦਾ ਹੋਏ ਨੇ ਪਹਿਲੇ ਜ਼ੁਬਾਨ ਤੋਂ, ਇਹਦੇ ਗਲਤ ਬੋਲਣ ਤੋਂ। ਸੱਚ ਇਹ ਹੈ ਜੇ ਚੌਂ ਸ਼ਬਦਾਂ ਦੀ ਲੋੜ ਹੈ, ਸਿਆਣੇ ਕਹਿੰਦੇ ਨੇ ਪੰਜਵਾਂ ਨਾ ਬੋਲ, ਤੈਨੂੰ ਫਲ ਭੁਗਤਣਾ ਪਵੇਗਾ, ਵਾਧੂ ਨਾ ਬੋਲ, ਬੋਲ ਬੋਲ ਜਿੱਤ ਬੋਲਿਆ ਪਤ ਪਾਈਐ ਸੋ ਬੋਲਿਆ ਪ੍ਰਵਾਨ, ਫਿੱਕਾ ਬੋਲ ਵਗੋਚਨਾ ਸੁਣ ਮੂਰਖ ਮਾਣੇ ਜਾ। ਯਾਦ ਰੱਖਣਾ ਜਿੰਨੇ ਲਫ਼ਜ਼ ਜ਼ਿਆਦਾ ਬੋਲੇ ਨਾ, ਜਿੰਨਾ ਜ਼ਿਆਦਾ ਬੋਲੇ ਉਹ ਐਵੇਂ ਨਾ ਗੱਲ ਵਿੱਚ ਫਾਹੀ ਪਾਈ, ਉਨਾ ਬੋਲ ਜਿੰਨੀ ਲੋੜ ਹੈ, ਫਿੱਕਾ ਨਾ ਬੋਲ, ਮਿਥਿਆ ਨਾ ਬੋਲ ਇੱਕ ਤੇ, ਦੂਸਰਾ ਇਹਦੇ ਚਸਕੇ, ਜ਼ੁਬਾਨ ਦੇ ਚਸਕਿਆਂ ਨੇ, ਖਾਣ ਦੇ ਚਸਕਿਆਂ ਨੇ। ਨਿਰਾ ਪਸ਼ੂਆਂ ਦਾ ਮਾਸ ਹੀ ਨਹੀਂ ਖਾਧਾ, ਬੰਦਿਆਂ ਤੱਕ ਵੀ ਜਾ ਪਹੁੰਚਿਆ।
ਮੈਂ ਹੈਰਾਨ ਹੋਇਆ ਕਿ ਉਹ ਜਦੋਂ ਅਫਰੀਕਾ 'ਚ ਰਾਜਗਰਦੀ ਹੋਈ ਸੀ ਨਾ, ਬਾਦਸ਼ਾਹ ਦੇ ਫਰਿੱਜ ਵਿੱਚੋਂ ਬੰਦਿਆਂ ਦਾ ਮਾਸ ਮਿਲ ਗਿਆ। ਇਹਦਾ ਭਾਵ ਉਹ ਅਫਰੀਕਾ ਦਾ ਬਾਦਸ਼ਾਹ ਬੰਦਿਆਂ ਦਾ ਮਾਸ ਖਾਂਦਾ ਸੀ। ਹੁਣ ਜਾਨਵਰਾਂ ਨੂੰ ਲੋਕ ਖਾ ਰਹੇ ਨੇ, ਕਿੰਨੀ ਗਿਣਤੀ? ਇੱਥੇ ਅੰਮ੍ਰਿਤਸਰ ਕਿੰਨੇ ਤੁਹਾਡੇ ਬੱਕਰੇ ਰੋਜ਼ ਦੇ ਕੱਟੇ ਜਾਂਦੇ ਹੋਣਗੇ, ਕਿਸੇ ਕਿਸੇ ਨੂੰ ਪੁੱਛ ਲੈਣਾ। ਮਾਸ ਖਾਣ ਵਾਲਿਆਂ ਨੂੰ ਕੋਈ ਤੇ ਕਹਿੰਦਾ ਜੀ ਬੁਰਾ ਹੈ, ਨਹੀਂ ਖਾਣਾ ਚਾਹੀਦਾ, ਕੋਈ ਕਹਿੰਦਾ ਜੀ ਕੋਈ ਗੱਲ ਨਹੀਂ ਖਾਣਾ ਚਾਹੀਦਾ। ਪਰ ਅੱਜ ਤੱਕ ਮੈਂ ਵੇਖਿਆ ਜਾਨਵਰਾਂ ਨੂੰ ਖਾਣ ਵਾਲੇ ਨੂੰ ਕਿਸੇ ਰਾਖਸ਼ ਨਹੀਂ ਆਖਿਆ ਤੇ ਦੱਸੋ, ਰਾਖਸ਼ ਉਸ ਨੂੰ ਆਖਿਆ ਜਿਹੜਾ ਬੰਦੇ ਖਾ ਜਾਵੇ, ਕੌਡਾ ਰਾਖਸ਼। ਉਹਦਾ ਨਾਂ ਕਿਉਂ ਰੱਖਿਆ? ਇਹ ਚਸਕਾ ਜ਼ੁਬਾਨ ਦਾ ਜਿਹੜਾ ਨਾਂ, ਇਹ ਤੇ ਬੰਦਾ ਬੰਦੇ ਨੂੰ ਵੀ ਖਾ ਜਾਏਗਾ, ਇਹ ਰੁਕਣਾ ਨਹੀਂ ਕਿਤੇ। ਗੁਰੂ ਸਾਹਿਬ ਜੀ ਕਹਿੰਦੇ ਨੇ ਖਾ ਜੋ ਤੇਰੀ ਲੋੜ ਹੈ ਬਾਬਾ, ਹੋਰ ਖਾਣਾ ਖੁਸ਼ੀ ਖੁਆਰ, ਜਿੱਤ ਖਾਦੈ ਤਨ ਪੀੜੀਆਂ, ਮਨ ਮੈਂ ਚੱਲੈ ਵੇਖਾ। ਉਹ ਕਹਿੰਦੇ ਨੇ ਮੇਰਾ ਤੇ ਖਾਣ 'ਚ ਰਸ ਨਹੀਂ, ਲੋੜ ਹੈ ਸਰੀਰ ਨੂੰ ਜਿੰਨੀ ਕੁ ਲੋੜ ਹੈ। ਅਲਪ ਆਹਾਰ ਸੁਲਪ ਸੇ ਨਿੰਦਰਾ, ਦਇਆ ਸ਼ਮਾ ਕਰ ਪ੍ਰੇਤ, ਲੋੜ ਤੋਂ ਵੱਧ ਨਹੀਂ। ਕਹਿੰਦੇ ਨੇ ਮੇਰੇ ਵਾਸਤੇ ਸਭ ਰਸ ਮਿੱਠੇ ਮੰਨੇ, ਨਾ ਮੰਨ ਲਿਆ ਸਾਰੇ ਮਿੱਠੇ ਰਸ ਮਿਲ ਗਏ। ਸਭ ਰਸ ਮਿੱਠੇ ਮੰਨੇ, ਸੁਣਿਆ ਸਾਲੋਣਾ, ਸੁਣਿਆ ਨਮਕ ਵਾਲੇ ਪਦਾਰਥ ਮਿਲ ਗਏ। ਖੱਟ ਤੁਰਸ਼ੀ ਮੁੱਖ ਬੋਲਣਾ, ਮੂੰਹ ਤੋਂ ਉਹਦਾ ਨਾਮ ਬੋਲਣਾ ਖੱਟੇ ਤੁਰਸ਼, ਮਾਰਨ ਨਾਦ ਕੀਏ ਮਸਾਲੇ ਕਿਹੜੇ ਨੇ ਉਹਦਾ ਕੀਰਤਨ ਕਰਨਾ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿੱਤ ਖਾਦੈ ਤਨ ਪੀੜੀਆਂ, ਮਨ ਮਹਿ ਚੱਲੈ ਬੇਕਾ। ਸਾਹਿਬ ਕਹਿੰਦੇ ਨੇ ਮਾਇਆ ਦੇ ਮੋਹ 'ਚ ਐਸਾ ਮਤ ਹੈ, ਜੇਵਾ ਜਿਹੜੀ ਹੈ ਨਾਮ ਜਪਣ ਲਈ ਉਹਨੇ ਦਿੱਤੀ ਸੀ, ਸ਼ੁਭ ਬੋਲਣ ਲਈ ਦਿੱਤੀ ਸੀ, ਤੂੰ ਰਸਾਂ ਕਸਾਂ ਵਿੱਚ ਪੈ ਕੇ ਇੰਨੇ ਵਿਕਾਰ ਪਾਪ ਇਕੱਠੇ ਕਰ ਲੈ। ਜੇਵਾ ਸਵਾਦ ਲੋਭ ਮਦ ਮਾਤੋ, ਮਦ ਹੁੰਦਾ ਨਸ਼ਾ, ਐਸੇ ਨਸ਼ੇ 'ਚ ਮਸਤ ਹੈ, ਜ਼ੁਬਾਨ ਦੇ ਨਸ਼ੇ ਵਿੱਚ, ਸਵਾਦਾਂ ਵਿੱਚ, ਲੋਭ ਵਿੱਚ ਉਪਜੈ ਅਨਕ ਵਿਕਾਰ। ਇਸੇ ਤੋਂ ਅਨੇਕਾਂ ਵਿਕਾਰ ਪੈਦਾ ਹੋਏ, ਅਨੇਕਾਂ ਪਾਪ ਪੈਦਾ। ਸੱਚੇ ਜੇ ਜ਼ੁਬਾਨ ਹੀ ਬੰਦਾ ਸਾਂਭ ਲਵੇ ਨਾ, ਬੋਲਣ 'ਤੇ ਕੰਟਰੋਲ ਕਰ ਲਵੇ ਅਤੇ ਖਾਣ 'ਤੇ ਕੰਟਰੋਲ ਕਰ ਲਵੇ, ਜੀਵਨ ਦੇ ਬਹੁਤ ਸਾਰੇ ਪਾਪ ਮੁੱਕ ਜਾਣ। ਬਹੁਤੇ ਪਾਪ ਜ਼ੁਬਾਨ ਕਰਕੇ ਹੀ ਨੇ। ਇੱਕ ਬੰਦੇ 'ਤੇ ਗਲਤ ਗਵਾਹੀ ਦੇ ਦਿੱਤੇ, ਬੰਦਾ ਨਿਰਦੋਸ਼ ਸੀ, ਫਾਂਸੀ ਲੱਗ ਗਈ ਜ਼ੁਬਾਨ ਕਰਕੇ, ਕਿਉਂਕਿ ਇੱਕ ਬੰਦੇ ਨੇ ਗਲਤ ਗੱਲ ਕਰ ਦਿੱਤੀ, ਜ਼ੁਬਾਨ ਦੀ ਗਲਤ ਵਰਤੋਂ ਕੀਤੀ। ਇੱਕ ਗੱਲ ਤੋਂ ਤੁਸੀਂ ਪੁਰਾਣਾ ਇਤਿਹਾਸ ਪੜ੍ਹੋ, ਵੱਡੀਆਂ ਵੱਡੀਆਂ ਜੰਗਾਂ ਹੋਈਆਂ, ਦੇਸ਼ ਤਬਾਹ ਹੋ ਗਿਆ ਕਿ ਜ਼ੁਬਾਨ ਤੋਂ ਗਲਤ ਗੱਲ ਆਖੇ ਗਏ। ਸਾਹਿਬ ਜੀ ਕਹਿੰਦੇ ਨੇ ਅਨੇਕਾਂ ਪ੍ਰਕਾਰ ਦੇ ਵਿਕਾਰ ਪੈਦਾ ਹੁੰਦੇ ਹਨ। ਹਾਂਜੀ, ਬਹੁਤ ਜੋਨ ਪਰ ਮਤ ਦੁੱਖ ਪਾਇਆ, ਹਉ ਮੈਂ ਬੰਧਨ ਕੇ ਭਾਰਾ। ਇਸ ਦੇ ਉੱਤੇ ਜਿਹੜੇ ਭਾਰ ਨੇ ਨਾ, ਜਿਸ ਭਾਰ ਨਾਲ ਇਹ ਦੱਬਿਆ ਪਿਆ, ਮਰ ਰਿਹਾ, ਸਾਰੀ ਸਾਰੀ ਰਾਤ ਨੀਂਦ ਹੀ ਨਹੀਂ ਆਉਣ ਸਿਰ 'ਤੇ, ਭਾਰ ਥੋੜ੍ਹਾ ਤੁਸੀਂ ਬੰਨ ਕੇ ਸੌਂਦੇ ਹੋ, ਨੀਂਦ ਕਿਉਂ ਨਹੀਂ ਆਉਂਦੀ? ਉਹ ਭਾਰ ਪਤਾ ਹੈ ਚਿੰਤਾ ਦਾ, ਡਿਪਰੈਸ਼ਨ ਹੈ, ਉਹ ਸਾਰਾ ਹਉਮੇ ਕਰਕੇ। ਕਦੀ ਹਉਮੇ ਮੁੱਕ ਜਾਏ ਬੰਦੇ ਨੂੰ ਉਸੇ ਵੇਲੇ ਸੁੱਖ ਦੀ ਨੀਂਦਰ ਆ ਜਾਏ। ਜਿਹਨਾਂ ਦੀ ਹਉਮੇ ਮੁੱਕ ਜਾਏ ਉਹਨਾਂ ਨੂੰ ਮਿਲਦਾ ਨਾਮ। ਗੁਰੂ ਸਾਹਿਬ ਨੇ ਨੀਂਦ ਬਾਰੇ ਵੀ ਕਿਹਾ, ਮੈਂ ਪੰਕਤੀ ਤੁਹਾਨੂੰ ਸੁਣਾਵਾਂ, ਸੁਣ ਸਕੀਏ ਮੇਰੀ ਨੀਂਦ ਭਲੀ, ਬੜੀ ਸੋਹਣੀ ਨੀਂਦ ਆਈ ਹੈ। ਕਿਵੇਂ? ਕਹਿੰਦੇ ਨੇ ਫਿਕਰ ਮੁੱਕ ਗਏ, ਚਿੰਤਾ ਮੁੱਕ ਗਈ, ਚਿੰਤਾ ਮੁਕਾਉਣ ਵਾਲਾ ਉਹ ਆ ਗਿਆ। ਸੁਣ ਸਖੀਏ, ਸਖੀ ਪਹਿਲੇ ਵਿਛੜੇ ਸਾਂ ਤੇ ਰੋਂਦੇ ਸਾਂ, ਨਹੀਂ ਸੀ ਨੀਂਦਰ ਆਉਂਦੀ, ਸਖੀ ਨਾਲ ਵਸਾਂ ਆਪਣੇ ਨਾਹ ਪਿਆਰੇ, ਮੇਰਾ ਮਨ ਤਨ ਹਰ ਸੰਗ ਹਿਲਿਆ, ਗਿੱਜ ਗਿਆ ਹੁਣ ਮਨ, ਹੁਣ ਮੈਂ ਰੱਬ ਤੋਂ ਬਿਨਾਂ ਨਹੀਂ ਰਹਿ ਸਕਦਾ। ਸੁਣ ਸਖੀਏ ਮੇਰੀ ਨੀਂਦ ਵਾਲੇ, ਮੈਂ ਆਪਣੜਾ ਪਿਰ ਮਿਲਿਆ। ਪਰ ਜੇ ਸਿਰ ਤੇ ਬੋਝ ਆਇਆ, ਹਉ ਮੈਂ ਬੰਧਨ ਕੇ ਭਾਰਾ, ਇਹਦੇ ਨਾਲ ਹੋਇਆ ਕਿ ਬਹੁਤ ਜੋਨ ਪਰਮਤ ਦੁੱਖ ਪਾਇਆ, ਹਉਮੇ ਦੇ ਕਾਰਨ ਬੜੇ ਜਨਮਾਂ 'ਚ ਭਰੇ ਮੈਂ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ,
कई जन्म पंखी सर्प हो हुण ते बंदे आं सुचेत कीता कि पिछे ते पशु कीड़े मकौड़े बनते रहे अगे दा ही सोच लई जे कल नूं दो सिंग लग गए जिवें संडियां दे कंधे टुटे होंदे मैं कंधे टुटे लोग गद्दियां रख के बहुंदे वेखे उहनां नूं कीड़े पए ने चार पाम दो सिंह गुंग मुख तब कैसे गुण गई है उस वेले आखेंगा परमात्मा हल नहीं खिंची जांदी कि हुण मनुखा जन्म दे हुण नाम जपांगा कहिंदे ने हुण किवें जपेंगा चार पाम चार तेरे पैर दो सिंह गुंग मुख तब कैसे गुण गई है उठ तो बैठ तो ठेंगा पर है तब कत मूंड लुकाई है अगे दा ही सोच पिछे जो हो गया आगे समझ चलो नंद लाला जो बीती सो बीती बीती नु छड सिखिया लै उस तो कहंदे ने वेख होमे बंधन के पार बंधन बहुत वड्डे होमे दियां जंजीरां इहो ही संग गुरु कोई लोहे दे संगल कटन लई नहीं सानू इत्थे बिठाया गुरु ने होमे दे बंधन कटन वास्ते विकारां दे बंधन सतगुर सिख के बंधन कटे गुर का सिख बेकार ते हट है ये बंधन वकारा तो हट जाना बंधन कटे का अगली पंक्ति सरवण करो जी दे की वाड़ अनिक पढ़ दे मह पार दारा संग फाका सतगुरु ने प्रमाण देता है क्योंकि वकार मुक्कण विच नहीं आ रहे आ किवाड़ दा अर्थ हुंदा है दरवाजे दरवाजे बंद करके पर इस्त्री दे संग विच कोई ये वकार कर रहे है संग दे गगे नूं सियारी संग विच देह किवाड़ अनेक परदे अनेकां परदे कर लै भई मैं छुपिया रहा पर दारा संग फक है परा इस्त्री दा संग विच विकार करदा है हां जी चित्र गोपत जब लिखा मांग हे तब कौन पढ़दा तेरा ढाका कहंदे ने नाल ही धर्मराज दे दो दूत रहिंदे ने ए हिंदू वीरां दी फिलासफी है जो सतगुरां साडे सामने रखी मुसलमानां दी भी रखी उह मैं तुहानू सुना देना वो कहंदे ने हर वेले दूत नाल रहिंदे ने मुंशी जिहड़े एक एक गल याद रखदे ने लिख के रखदे ने चित्र गुपत मुसलमान वीर वो कहंदे ने दो फरिश्ते ने खुदा दे वैसे फरिश्ते ते बहुत ने एक दा जिक्र आया जिहड़ा जान कटदा उहनू कहंदे इजराइल इजराइल फरिश्ता उसी आए तई आमन जान न सुजी भीड़ी गली फाई एक फरिश्ता है जबराइल वो जबराइल रब दा पैगाम वही लैके आउंदा पैगंबरां दे पास एक फरिश्ता है मैकाइल वो रोजी वंडदा है एक फरिश्ता इसराफेल उहदे कोल एक वाजिया फूक मारेगा ते जिन्ने मुरदे ने कबरां चों जी उठणगे ऐसी उहनां दी धारना है दो फरिश्ते ने एक सजे पासे रहिंदा है खब्बे जिहड़ा करामन है उह सजे पासे रहिंदा है ते सजे हथ नाल लिखदा इहने पाप किन्ने कीते दूसरा जिहड़ा खब्बे पासे लिखदा है खब्बे वाला भी लिखदा है सजे खब्बे दोवें लिखदे ने पुन पाप इहना किन्ने कीते गुरु साहब जी कहंदे ने मुबारक अरबां बंदे जिस धारना नाल जीउंदे ने वैसे किसे धारना नूं वी उहदे ते चोट करनी धर्म प्रचारक दा काम नहीं मैनूं महात्मा बुद्ध दी इह गल याद आई उस दिन तो मैं बड़ा सुचेत होया कि गुरु नानक देव जी ने नमाजां पढ़न तो ते नहीं ना हटाया इह कि पढ़ना ते तेरे कोल सच होवे पढ़ नमाजां हक हिला ले अपना खा नियत रास होवे रब दी सिफत कर सुचेत ही कीता ना महात्मा बुद्ध नूं आनंद भिक्षु ने कह दिता भगवान तुहाडे वर्गा ना कोई पिछे होया ते ना अज है ते ना को अगों होवेगा ध्यान नाल फिर सुनना
ਨਾ ਤੁਹਾਡੇ ਵਰਗਾ ਤ੍ਰਿਕਾਲ ਦਰਸ਼ੀ ਕੋਈ ਪਿੱਛੇ ਹੋਇਆ, ਨਾ ਅੱਜ ਆਇਆ ਤੇ ਨਾ ਅੱਗੇ ਹੋਇਆ। ਖਿੜ ਖਿੜਾ ਕੇ ਹੱਸ ਪਏ। ਉਹ ਕਹਿਣ ਲੱਗੋ ਮੇਰੇ ਨਾਲੋਂ ਤੇ ਤੂੰ ਹੀ ਜ਼ਿਆਦਾ, ਕਿਉਂਕਿ ਤੈਨੂੰ ਪਿੱਛੇ ਦਾ ਵੀ ਪਤਾ ਲੱਗ ਗਿਆ ਕਿ ਪਿੱਛੇ ਵੀ ਕੋਈ ਨਹੀਂ ਹੋਇਆ। ਵੇਖ ਲਿਆ ਨਾ ਤੂੰ ਪਿੱਛੇ ਵੀ ਮੇਰੇ ਵਰਗਾ ਕੋਈ, ਤੈਨੂੰ ਅੱਜ ਤੂੰ ਤੇ ਅੱਗੇ ਤਾਂ ਵੀ ਜਾਣਨਾ ਪਿਆ, ਅੱਗੋਂ ਵੀ ਕੋਈ ਨਾ ਹੋਵੇਗਾ। ਬੜਾ ਸ਼ਰਮਸਾਰ ਹੋਇਆ, ਹੱਥ ਜੋੜ ਕੇ ਕਹਿਣ ਲੱਗਾ ਜੀ ਭੁੱਲ ਹੋ ਗਏ। ਮੈਂ ਤੁਹਾਨੂੰ ਬੇਨਤੀ ਕਰਾਂ, ਜਿੱਥੇ ਧਰਮਾਂ ਦੇ ਅਨੇਕਾਂ ਦੀਵੇ ਜਗਦੇ ਨੇ, ਗੁਰੂ ਸਾਹਿਬ ਕਹਿੰਦੇ ਨੇ ਤੂੰ ਵੀ ਆਪਣਾ ਵਿੱਚ ਰੱਖ ਦੇ, ਆਪੇ ਪਤਾ ਲੱਗ ਜਾਏਗਾ ਰੌਸ਼ਨੀ ਕਿਸ ਦੀ ਠੀਕ ਹੈ। ਮੇਰੇ ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਸਰਵ ਵਿਆਪਕ ਹੈ। ਸਿੱਖ ਧਰਮ ਦਾ ਇਹ ਮੂਲਕ ਸਿਧਾਂਤ ਪਰਮਾਤਮਾ ਇੱਕ ਹੈ, ਸਰਵ ਵਿਆਪਕ ਹੈ। ਤੇ ਜੇ ਸਰਵ ਵਿਆਪਕ ਹੈ, ਸਰਵ ਕਲਾ ਸਮਰੱਥ ਹੈ, ਉਹ ਸਭ ਕੁਝ ਆਪ ਜਾਣਦਾ। ਗੁਰਮਤਿ ਤੁਸੀਂ ਸੁਣ ਚੁੱਕੇ, ਗੁਰਮਤਿ ਦਾ ਸਿਧਾਂਤ ਕਹਿੰਦੇ ਨੇ ਪਰਮਾਤਮਾ ਵੇਖਦਾ ਪਿਆ, ਜੋ ਕੁਛ ਕਰੇ ਸੋਈ ਸੋਈ ਜਾਣੈ, ਰਹੇ ਨਾ ਕਛੂਏ ਸ਼ਾਨੀ। ਇੱਥੇ ਚਿਤਰਗੁਪਤ ਦਾ ਨਹੀਂ ਕਿ ਉਹਨੂੰ ਕੋਈ ਚਿਤਰਗੁਪਤ ਭੇਜਣੇ ਪੈਣ, ਤੁਸੀਂ ਨਾਲ ਨਾਲ ਲੇਖਾ ਕਰਿਓ। ਕਹਿੰਦੇ ਨੇ ਆਪ ਹੀ ਵੇਖਦਾ, ਉਹ ਤੇ ਆਪ ਹੀ ਜਨਮ ਦਿੰਦਾ, ਉਹਨੂੰ ਕਿਸੇ ਬ੍ਰਹਮਾ ਦੀ ਲੋੜ ਨਹੀਂ। ਉਹ ਆਪ ਹੀ ਮਾਰਦਾ, ਕਿਸੇ ਸ਼ਿਵ ਜੀ ਦੀ ਲੋੜ ਨਹੀਂ। ਉਹ ਆਪ ਹੀ ਪਾਲਦਾ, ਉਹਨੂੰ ਕਿਸੇ ਵਿਸ਼ਨੂੰ ਦੀ ਲੋੜ ਨਹੀਂ। ਆਪ ਹੀ ਉਪਾਵਣ ਹਾਰ, ਆਪੇ ਹੀ ਮਾਰਦਾ। ਅਨਕ ਰੂਪ ਖਿਨ ਮਾਹੇ, ਕੁਦਰਤ ਧਾਰਦਾ। ਉਹ ਤੇ ਪਾਲਦਾ ਵੀ ਆਪ ਹੈ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ ਹਾਂ। ਇੱਕ ਗੱਲ ਜ਼ਰੂਰ ਆ, ਭਾਵੇਂ ਫਰਿਸ਼ਤੇ ਵੇਖਣ ਤੇ ਭਾਵੇਂ ਦੇਵਤੇ ਵੇਖਣ ਤੇ ਭਾਵੇਂ ਰੱਬ ਵੇਖਣ, ਮੂਲ ਗੱਲ ਜਿਹੜੀ ਹੈ ਉਹਦੇ ਨਾਲ ਇਹ ਸਹਿਮਤੀ ਹੈ, ਲੁਕਾਇਆ ਕੁਛ ਨਹੀਂ ਜਾਣਾ। ਚਿਤਰਗੁਪਤ ਸਨਾਤਨ ਵੀਰਾਂ ਦੀ ਇਹ ਧਾਰਨਾ ਸੀ। ਦੇਸ਼ ਦੇ ਵਿੱਚ ਪ੍ਰਮਾਣ ਸੌਖਾ ਸਮਝਿਆ ਜਾ ਸਕਦਾ ਸੀ ਕਿ ਹਾਂ ਚਿਤਰਗੁਪਤ ਜਬ ਲੇਖਾ ਮੰਗ, ਜਦੋਂ ਕਹਿਣਗੇ ਆ ਕੰਮ ਤੂੰ ਕੀਤਾ ਹੈ ਕਿ ਨਹੀਂ, ਹੁਣ ਗਵਾਹ ਸਾਹਮਣੇ ਹੋਵਣ, ਚਸ਼ਮਦੀਦ ਗਵਾਹ, ਉਹ ਕਹਿੰਦਾ ਦੱਸ ਮੇਰੇ ਸਾਹਮਣੇ ਤੂੰ ਕੀਤਾ। ਤਾਂ ਕੌਣ ਪੜਦਾ ਤੇਰਾ ਟਾਕਾ, ਤੇਰਾ ਪੜਦਾ ਉਸ ਵੇਲੇ ਕੌਣ ਟੱਕੇਗਾ, ਕੌਣ ਕੱਜੇਗਾ, ਗਵਾਹ ਤੇ ਤੇਰੇ ਸਾਹਮਣੇ, ਤੇ ਗਵਾਹ ਚਿਤਰਗੁਪਤ ਵੀ ਨੇ। ਗੁਰੂ ਨਾਨਕ ਦੇਵ ਅਨੁਸਾਰ ਇਹ ਕਰਾਮਨ ਜਿਹੜਾ ਸੱਜੇ ਪਾਸੇ ਤੇ ਜਿਹੜਾ ਕਾਤਬੇਨ ਖੱਬੇ, ਉਹਨਾਂ ਦੀ ਗੱਲ ਵੇ ਨਹੀਂ, ਇਹ ਪਰਮਾਤਮਾ ਆਪ ਵੇਖ ਰਿਹਾ ਹੈ। ਮੇਰੇ ਮੂਰਖ ਮਨ ਤੂੰ ਦੇਖੈ ਹੋ ਮੁਕਰ ਪਾਉ, ਤੇਰੇ ਕੰਮ ਨਾ ਤੇਰੇ ਨਾ ਹੈ, ਪਰਮਾਤਮਾ ਆਪ ਵੇਖ ਰਿਹਾ, ਤੇਰਾ ਕੌਣ ਪਰਦਾ ਢੱਕੇਗਾ। ਹਾਂਜੀ, ਦੀਨ ਦਇਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨਾ ਕਾਈ। ਦੀਨ ਦਇਆਲ, ਗਰੀਬਾਂ ਤੇ ਦੀਨਾਂ ਤੇ ਦਇਆ ਕਰਨ ਵਾਲੇ ਦੀਨ ਦਇਆਲ, ਪੂਰਨ ਜਿਸ ਵਿੱਚ ਕੋਈ ਇਕਾਈ ਨਹੀਂ, ਪੂਰਾ ਪ੍ਰਭ ਅਰਾਧਿਆ, ਪੂਰਾ ਜੰਗ ਕਰਨਾ, ਉਹ ਵੀ ਪੂਰਾ, ਉਸਦਾ ਨਾਮ ਵੀ ਪੂਰਾ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਸਮਰੰਤ ਸੰਤ ਸਰਬੱਤਰ ਰਮਨੰ ਨਾਨਕ ਅਗਨਾਸਨ ਜਗਦੀਸ਼ਰ ਹੈ। ਪਾਤਸ਼ਾਹ ਕਹਿੰਦੇ ਨੇ ਪੂਰਨ, ਇਹ ਦਇਆ ਦੇ ਘਰ ਦੀਨਾਂ ਉੱਤੇ। ਇਹ ਦੀਨ ਸ਼ਬਦ ਵੱਲ ਜ਼ਰਾ ਧਿਆਨ ਦੇ ਲੈਣਾ, ਇਹਦੇ ਦੋ ਅਰਥ ਨੇ। ਜਦੋਂ ਇਹ ਫਾਰਸੀ ਵੱਲੋਂ ਆਇਆ ਨਾ, ਜਿਸ ਵੇਲੇ ਸੰਸਕ੍ਰਿਤ ਜਾਂ ਹਿੰਦੀ ਵੱਲੋਂ ਆਇਆ, ਇਹਦੇ ਅਰਥ ਬਿਲਕੁਲ ਹੋਰ ਹੋ ਗਏ। ਉਹ ਜਿਹੜਾ ਸ਼ਬਦ ਉੱਧਰੋਂ ਆਇਆ ਫਾਰਸੀ ਵੱਲੋਂ, ਉਹਦਾ ਦੀਨ ਦਾ ਅਰਥ ਹੋ ਜਾਂਦਾ ਧਰਮ। ਪੰਕਤੀਆਂ ਕੁਝ ਸੁਣਾ ਦੇ ਹਾਂ, ਧਿਆਨ ਰਹੇ ਕਿ ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਦੀਨ ਦਾ ਇੱਥੇ ਹੋ ਗਿਆ ਧਰਮ। ਕਬੀਰ ਦੀਨ ਗਵਾਇਆ, ਦੁਨੀ ਸਿਓ ਦੁਨੀ ਨਾ ਚਾਲੀ ਸਾ। ਪਰ ਜਦੋਂ ਸ਼ਬਦ ਆ ਜਾਏਗਾ ਨਾ ਦੀਨ ਦਰਦ ਦੁੱਖ ਭੰਜਣਾ ਘੱਟ ਘੱਟ ਨਾ, ਇੱਥੇ ਦਾ ਅਰਥ ਦੋ ਧਰਮ ਨਹੀਂ ਰਹਿ ਜਾਣਾ, ਉਹ ਇੱਥੇ ਅਰਥ ਹੋ ਜਾਏਗਾ ਗਰੀਬ। ਕਹਿੰਦੇ ਨੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਪੂਰਨ ਪਰਮਾਤਮਾ, ਦੁੱਖਾਂ ਦਾ ਨਾਸ ਕਰਨ ਵਾਲੇ, ਮੇਰੀ ਤੇ ਇੱਕ ਹੀ ਓਟ ਹੈ। ਮੈਂ ਕਦੇ ਨਹੀਂ ਇਹ ਸਮਝਿਆ ਕਿ ਸੁੱਖ ਜਿਹੜੇ ਨੇ ਮੇਰੇ ਕਾਰਨ ਨੇ, ਇਹ ਬਲ ਜਿਹੜਾ ਮੇਰੇ ਵਿੱਚ ਹੈ ਮੇਰੇ ਕਾਰਨ ਹੈ, ਇਹ ਸਿਆਣਪ ਮੇਰੇ ਕਾਰਨ ਹੈ। ਮੇਰੇ ਕਾਰਨ ਕੁਛ ਵੀ ਨਹੀਂ, ਮੇਰੇ ਕਾਰਨ ਤੇ ਮੈਂ ਬੋਲ ਵੀ ਨਹੀਂ ਸਕਦਾ। 974 ਸ਼ਬਦ ਜਿਸ ਸਤਿਗੁਰੂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨੇ, ਅੰਮ੍ਰਿਤ ਬਾਣੀ ਹੈ,
ਉਹ ਕਹਿੰਦੇ ਨੇ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਮਿਲਾ ਲੋ। ਹਾਂ ਆਪੋ ਬੋਲਣਾ ਜਾਣਦਾ ਮੈਂ ਕਹਿਆ ਸਭ ਹੁਕਮਾਓ ਜੀਓ। ਇੱਥੇ ਆ ਕੇ ਕੋਈ ਸ਼ੱਕ ਹੀ ਨਹੀਂ ਰਹਿ ਜਾਂਦਾ, ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹੇਰਾ, ਮੈਂ ਤੇ ਤੇਰਾ ਬੁਲਾਇਆ ਬੋਲਣਾ। ਮਰਦਾਨਾ ਕਹਿੰਦਾ ਸੀ ਬਾਬਾ ਜੀ ਅੱਜ ਕਿੱਥੇ ਜਾਣਾ ਹੈ, ਕਹਿੰਦੇ ਸਨ ਜਿੱਥੇ ਕਰਤਾਰ ਲੈ ਜਾਏ ਪ੍ਰਮਾਤਮਾ ਲੈ ਜਾਏ, ਤੂੰ ਬਿਨਾਂ ਓਟ ਨਾ ਕਾਹੀ, ਤੇਰੇ ਤੋਂ ਬਿਨਾਂ ਮੇਰਾ ਆਸਰਾ ਮੇਰਾ ਸਹਾਰਾ ਕੋਈ ਨਹੀਂ। ਜਿਵੇਂ ਇੱਕ ਬਚਨ ਹੈ ਪਾਤਸ਼ਾਹ ਦਾ, ਸਾਹਿਬ ਕਹਿੰਦੇ ਨੇ ਕਿਸ ਹੀ ਕੋਈ ਕੋਈ, ਕਿਸੇ ਦਾ ਕੋਈ ਸਹਾਰਾ ਕਿਸੇ ਦਾ ਕੋਈ, ਕਿਸ ਹੀ ਕੋਈ ਕੋਈ ਮੰਝ ਨਿਮਾਣੀ ਮੇਰਾ ਨਿਮਾਣੀ ਦਾ, ਇੱਕ ਤੂੰ ਮੇਰਾ ਸਹਾਰਾ ਤੇ ਇੱਕ ਤੂੰ ਹੈ। ਕਿਉਂ ਨਾ ਮਰੀ ਜਾ ਰੋਏ ਜਾਣ ਲੱਗ ਚਿੱਤ ਨਾ ਆਵੇ, ਤੂੰ ਬਿਨ ਓਟ ਨਾ ਕਹੋ, ਤੇਰੇ ਤੇ ਬਿਨਾਂ ਕੋਈ ਓਟ ਕੋਈ ਸਹਾਰਾ ਮੇਰਾ ਨਹੀਂ। ਕਾਢ ਲਿਹੋ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ, ਕਹਿੰਦੇ ਨੇ ਮੈਂ ਪ੍ਰਭੂ ਤੁਹਾਡੀ ਸ਼ਰਨ ਵਿੱਚ ਹਾਂ, ਇਸ ਸੰਸਾਰ ਸਾਗਰ ਤੋਂ ਕੱਢ ਲਓ। ਕੱਢਣਾ ਕਿੱਥੋਂ ਹੈ, ਡੁੱਬਣੇ ਕਿੱਥੇ ਆ, ਇਸ ਵੱਲ ਧਿਆਨ ਦੇ ਲੈਣਾ। ਇੱਕ ਮਿੰਟ ਤੁਹਾਡਾ, ਇੱਕ ਦੋ ਮਿੰਟ ਰਹਿ ਗਏ, ਇਸ ਚੀਜ਼ ਸਮਾਪਤੀ ਕਰਨੀ ਹੈ। ਇੱਕ ਵਾਰ ਪੁੱਛਿਆ ਸੀ ਇੱਕ ਜਗ੍ਹਾ ਸੁਣੇ ਇੱਕ ਮਹਾਤਮਾ, ਮਹਾਰਾਜ ਜਿਹੜਾ ਕਹਿੰਦੇ ਨੇ ਤਰ ਜਾਣਾ ਹੈ ਤਾਰ ਦੇਣਾ ਹੈ, ਇਹ ਕਿਵੇਂ ਕੀ ਹੈ ਜਰਾ ਸਮਝਾਓ। ਕਹਿਣ ਲੱਗੇ ਆ ਸਮਝਾਵਾਂ ਜਰਾ। ਉਹਨੇ ਸਮਝਿਆ ਇਸ਼ਨਾਨ ਕਰਾ ਕੇ ਕੋਈ ਮੰਤਰ ਦੇਗਾ, ਉਹ ਨਦੀ 'ਚ ਲੈ ਗਏ, ਜਿਉਂ ਗਰਦਨ ਤੋਂ ਫੜਿਆ ਡੋਬ ਦਿੱਤਾ, ਉਹ ਛੱਡਿਆ ਹੀ ਕੋਈ ਨਾ, ਕਹਿਣ ਲੱਗਾ ਮਾਰ ਦੇਗਾ। ਬੜੀ ਮੁਸ਼ਕਲ ਨਾਲ ਸੁੱਟਿਆ ਉਹਨੂੰ ਉਲਟਾ ਕੇ ਬਾਹਰ ਨਿਕਲਿਆ। ਕਹਿਣ ਲੱਗਾ ਦੱਸ, ਜਿਸ ਵੇਲੇ ਪਾਣੀ 'ਚ ਸਾਂ ਕੋਈ ਮਨ 'ਚ ਵਿਚਾਰ ਸੀ? ਕਹਿਣ ਲੱਗਾ ਵਿਚਾਰ ਉਸ ਵੇਲੇ ਇੱਕ ਹੀ ਸੀ ਕਿ ਤੁਹਾਡੇ ਹੱਥੋਂ ਜਾਨ ਖਲਾਸੀ ਕਿਵੇਂ ਹੋਵੇ, ਬਚਾਂ ਕਿਵੇਂ, ਸਾਹ ਕਿਵੇਂ ਆਵੇ। ਕਹਿਣ ਲੱਗੇ ਅਜੇ ਤੱਕ ਤੇ ਤੂੰ ਡੁੱਬਣ ਨਾਲ ਸਹਿਮਤ ਆ, ਜਿਸ ਦਿਨ ਇਹ ਪਤਾ ਲੱਗੇਗਾ ਸੰਸਾਰ ਵਿੱਚ ਤੇ ਡੁੱਬ ਰਿਹਾ, ਇਹ ਦੱਸਿਆ ਮੈਂ ਲੋਭ 'ਚ ਡੁੱਬ ਗਿਆ, ਮੈਂ ਕਾਮ ਕ੍ਰੋਧ ਵਿੱਚ ਡੁੱਬ ਗਿਆ, ਹਉਮੈ 'ਚ ਡੁੱਬ ਗਿਆ, ਮੇਰੀ ਬਾਂਹ ਫੜ। ਪੰਕਤੀ ਬੜੀ ਸੁੰਦਰ, ਉੱਪਰ ਪੂਜਾ ਕਰ ਮੈਂ ਗੁਰ ਪੈ ਪੁਕਾਰਿਆ, ਉੱਪਰ ਬਾਹਾਂ ਕਰਕੇ ਆਖਿਆ ਬਚਾ ਲਓ ਸਤਿਗੁਰੂ, ਤੈਨੂੰ ਹੋ ਲਿਆ ਉਭਾਰ ਕੇ, ਉਸਨੇ ਮੈਨੂੰ ਉਭਾਰ ਲਿਆ। ਉਹ ਆਓ ਆਖਰੀ ਪੰਕਤੀ ਸਰਵਣ ਕਰੋ, ਸਮਾਪਤੀ ਕਰੀਏ। ਤੇਰਾਂ ਤਰੀਕ ਰਾਤ ਨੂੰ ਮਹਾਨ ਕੀਰਤਨ ਦਰਬਾਰ ਹੈ ਇਸੇ ਅਸਥਾਨ ਤੇ ਨਵੇਂ ਸਾਲ ਦਾ, ਸਰਬੱਤ ਸੰਗਤਾਂ ਨੇ ਹਾਜ਼ਰੀ ਭਰਨੀ ਹੈ। ਨਵਾਂ ਸਾਲ ਅਸੀਂ ਅਕਸਰ ਮੈਂ ਵੇਖਿਆ ਉਹ ਪਹਿਲੀ ਜਾਂ 31 ਦਸੰਬਰ ਦੇ ਰਾਤ ਮਨਾ ਲੈਂਦੇ ਹਾਂ, ਪਰ ਗੁਰਮਤਿ ਦਾ ਨਵਾਂ ਸਾਲ ਇੱਥੋਂ ਹੀ ਆਰੰਭ ਹੁੰਦਾ ਹੈ। ਚੇਤ ਗੋਬਿੰਦ ਅਰਾਧੀਆ ਹੋਵੇ ਆਨੰਦ ਗਾਣਾ, ਸੇ ਰਾਤ ਨੂੰ ਉਪਰਾਲਾ ਕੀਤਾ ਗਿਆ ਪ੍ਰਬੰਧ ਵੱਲੋਂ, ਹੁੰਮ ਹੁਮਾ ਕੇ ਸਾਰਿਆਂ ਦਰਸ਼ਨ ਦੇਣੇ। ਤੋ ਅਰਜ਼ ਕਰ ਰਿਹਾ ਸਾਂ ਆਖਰੀ ਪੰਕਤੀਆਂ ਸਰਵਣ ਕਰੋ, ਮੈਂ ਚਾਹੁੰਦਾ ਉਸ ਤੋਂ ਪਹਿਲੇ ਜੋ ਸੁਣਿਆ ਰਸ ਬਣਿਆ ਘੱਟੋ ਘੱਟ ਇਸ ਟਿਕਿਆ ਰਹੇ, ਘਰ ਤੱਕ ਲੈ ਕੇ ਜਾਈਏ। ਸਾਰੇ ਇੱਕ ਵਾਰੀ ਉਚਾਰਨ ਕਰੋ, ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਪ੍ਰਬੰਧ ਸਾਰੇ ਸਿੰਘ ਸਾਹਿਬਾਨ ਵੀਰਾਂ ਦਾ, ਗੁਰੂ ਕੇ ਟਹਿਲੂਏ ਹਰ ਸੇਵਾਦਾਰ ਦਾ, ਸਮੁੱਚੀ ਸੰਗਤ ਦਾ, ਜੋਗੋ ਜੋਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ। ਸਤਿਗੁਰੂ ਮਿਹਰਾਂ ਕਰੇ ਭੁੱਲਾਂ ਦੀ ਖਿਮਾ। ਆਓ ਆਖਰੀ ਪੰਕਤੀਆਂ ਸਰਵਣ ਕਰੋ, ਸਮਾਪਤੀ ਕਰੀਏ ਜੀ। ਦੀਨ ਦਇਆਲ ਪੂਰਨ ਦੁੱਖ ਭੰਜਨ, ਤੁਮ ਬਿਨ ਓਟ ਨਾ ਕਾਈ, ਕਾਢ ਲੇਹੋ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।